आकाशवाणी जलंधरी। खबरां दी बुलेटिन दे नाल मैं अवतार सिंह ढिल्लों। सब तो पहला खास खबरां। सरकार ने एक राष्ट्र इक चोण की संभावना का पता लाने लई सबक राष्ट्रपति रामनाथ कोविंद की अगवाई हेठ एक कमेटी का गठन किया। आंध्र प्रदेश में श्री हरिकोटा विखे भारत के सूरज मिशन आदित्य L1 नूं भलके दागण लई उल्टी गिनती शुरू हो गई है। केंद्रीय गृहमंत्री अमित शाह मेरी माटी मेरा देश मुहिम तहत अज दिल्ली तो अमृत कलश यात्रा शुरू करनगे। सिंगापुर विच नवें राष्ट्रपति की चोण लई वोटां पै रहीआं ने ते भारत मलेशिया नूं 7-5 नाल ते जापान नूं 35-1 नाल हरा के एशियन हॉकी 5S विश्व कप क्वालीफायर दे सैमी फाइनल विच पहुंच गया। सरकार ने एक राष्ट्र एक चोण की संभावना का पता लाने लई साबका राष्ट्रपति रामनाथ कोविंद की प्रधानगी हेठ एक कमेटी का गठन किया। इस फैसले से एक सवाल का जवाब दिंदिआं पार्लीमेंटरी मामलों बारे मंत्री प्रहलाद जोशी ने कहा कि एक कमेटी का गठन किया गया जो कि रिपोर्ट पेश करेगी। उन्होंने कहा कि रिपोर्ट पर सर्वजनक बहस होगी। मंत्री ने कहा कि 1967 तक लोकसभा ते राज विधानसभावां दीआं चोणां नारों नाल हुंदीआं सन। सूरज लई भारत दे मिशन आदित्य दी शनिचरवार सवेर दी शुरुआत दी उल्टी गिनती शुरू हो गई है। PSLV C-57 आंध्र प्रदेश के श्रीहरिकोटा पलाड़ स्टेशन तो कल दोपहरे अपने मिशन की शुरुआत करेगा। सूरज का अध्ययन करने वाली पहली पलाड़ आधारित भारतीय ऑब्जरवेटरी की लॉन्चिंग आंध्र प्रदेश के श्रीहरिकोटा स्पेस स्टेशन तो 11:50 से तय की गई है। उपग्रह सूरज धरती प्रणाली के लैगरेंज प्वाइंट L1 के दुआले एक हालो ऑरबिट में रखा जाएगा जो कि धरती तो लगभग 10,50,000 किलोमीटर दूर है। लैगरेंज प्वाइंट तक पहुंचने लगभग 4 महीने लगनगे। L1 बिंदु के आले दुआले हालो ऑरबिट का फायदा यह है कि उपग्रह सूरजी गतिविधियां ग्रहण वर्गियां होर आकाशी गतिविधियां द्वारा बिना किसी रूकावट के देख सकता है। आदित्य L1 मिशन का उद्देश्य सूरजी हवावां ते सूरज दे वायुमंडल का अध्ययन करना है। यह फोटोस्फीयर क्रोमोस्फीयर ते सूरज दीआं सब तो बाहरी परतां अर्थात कोरोना नूं देखण लई 7 पेलोड लैके जाएगा। यह कोरोनल हीटिंग कोरोनल पुंज इंजैक्शन प्रीफलेयर ते फलेयर गतिविधियां मौसम की गतिशीलता अंतर ग्रह माध्यम कणा ते खेतरां दे प्रसार दे अध्ययन दीआं समस्यावां नूं समझण विच मदद करेगा। इसरो ने नागरिकां नूं lvg.share.gov.in वैबसाइट ते रजिस्टर करके श्रीहरिकोटा विखे विंग गैलरी तों PSLV C-57 लांच नूं देखण लई सद्दा दित्ता है। अगले महीने की 18-22 तरीक तक पार्लीमेंट तक विशेष समागम बुलाया गया। इस समागम दीआं 5 बैठकां होणगीआं। यह जानकारी पार्लीमेंटरी मामलों बारे मंत्री प्रहलाद जोशी ने एक सोशल मीडिया पोस्ट विच दित्ती है। उपराष्ट्रपति जगदीप धनखड़ की पत्नी डॉ सुदेश धनखड़ ने अज मुंबई विच महेंद्रगिरी जंगी जहाज लांच किया। श्री धनखड़ समारोह विच मुख मेहमान सन। इस मौके ते बोलदे उपराष्ट्रपति ने कहा कि महेंद्रगिरी का उद्घाटन साडे समुद्री सुरक्षा इतिहास विच एक अहम मील पत्थर है। केंद्रीय गृहमंत्री अमित शाह अज मेरी माटी मेरा देश मुहिम अधीन नवी दिल्ली तो अमृत कलश यात्रा शुरू करनगे। इस मुहिम का आरंभ देश के बहादुर शहीदां नूं सन्मानित करने 9 अगस्त नूं कीता गया सी। अमृत कलश यात्रा देश भर विच होगी जिस तहत देश के हर कोने तो 7,500 कलशां च मिट्टी लिआंदी जाएगी जिस नाल दिल्ली विच अमृत वाटिका तैयार की जाएगी। यह अमृत वाटिका राष्ट्रीय जंगी यादगार नेड़े बनाई जाएगी ते एक भारत श्रेष्ठ भारत प्रति वचनबद्धता का प्रतीक होगी। पिछले महीने अपने मन की बात प्रोग्राम में प्रधानमंत्री नरेंद्र मोदी ने कहा कि सितंबर में देश के हर पिंड के हर घर तो मिट्टी इकट्ठी करके एक मुहिम शुरू की जाएगी। उन्होंने कहा कि देश की पवित्र मिट्टी हजारा अमृत कलशां में जमा की जाएगी। अक्तूबर के अखीर में हजारा की गिनती में लोग अमृत कलश यात्रा नाल देश की राजधानी दिल्ली पहुंचेंगे। ਇਹ ਖਬਰਾਂ ਤੁਸੀਂ ਆਕਾਸ਼ਵਾਣੀ ਜਲੰਧਰ ਤੋਂ ਸੁਣ ਰਹੇ ਹੋ। ਭਾਰਤੀ ਸੂਚਨਾ ਸੇਵਾ IAS ਦੇ ਸੀਨੀਅਰ ਅਧਿਕਾਰੀ ਡਾ ਵਸੂਦਾ ਗੁਪਤਾ ਨੇ ਆਕਾਸ਼ਵਾਣੀ ਤੇ ਨਿਊਜ਼ ਸਰਵਿਸਿਜ਼ ਡਿਵੀਜ਼ਨ ਦੇ ਪ੍ਰਿੰਸੀਪਲ ਡਾਇਰੈਕਟਰ ਜਨਰਲ ਵਜੋਂ ਚਾਰਜ ਸੰਭਾਲਿਆ। ਉਹ ਆਕਾਸ਼ਵਾਣੀ ਵਿਚ ਡਾਇਰੈਕਟਰ ਜਨਰਲ ਵਜੋਂ ਸੇਵਾ ਨਿਭਾ ਰਹੇ ਨੇ। ਪਿਛਲੇ 1 ਸਾਲ ਤੋਂ ਡਾ ਗੁਪਤਾ ਆਕਾਸ਼ਵਾਣੀ ਦੀ ਮੁੜ ਸੁਰਜੀਤੀ ਤੇ ਪੁਨਰਗਠਨ ਵਿਚ ਲੱਗੇ ਹੋਏ ਨੇ। 1999 ਬੈਚ ਦੇ
ਅਧਿਕਾਰੀ ਡਾ ਗੁਪਤਾ ਨੇ ਆਪਣੇ 33 ਸਾਲ ਤੋਂ ਵੱਧ ਲੰਬੇ ਕੈਰੀਅਰ ਵਿਚ ਸੂਚਨਾ ਤੇ ਪ੍ਰਸਾਰਣ ਮੰਤਰਾਲੇ ਵਿਚ ਵੱਖ ਵੱਖ ਅਹੁਦਿਆਂ ਤੇ ਸੇਵਾ ਨਿਭਾਈ ਹੈ। ਉਹ ਪੱਤਰ ਸੂਚਨਾ ਬਿਊਰੋ PIB ਦੇ ਡਾਇਰੈਕਟਰ ਜਨਰਲ ਵੀ ਰਹੇ ਨੇ। ਪੰਜਾਬ ਦੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਲੋਕਤੰਤਰ ਦੀ ਨੀਂਹ ਅਖਵਾਉਂਦੀਆਂ ਪੰਚਾਇਤਾਂ ਨੂੰ ਭੰਗ ਕਰਨ ਸਬੰਧੀ ਫੈਸਲਾ ਤਕਨੀਕੀ ਖਾਮੀਆਂ ਕਰਕੇ ਵਾਪਸ ਲਿਆ ਗਿਆ। ਚੰਡੀਗੜ੍ਹ ਤੋਂ ਜਾਰੀ ਇਕ ਬਿਆਨ ਵਿਚ ਉਨ੍ਹਾਂ ਕਿਹਾ ਕਿ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਪੰਚਾਇਤਾਂ ਭੰਗ ਕਰਨ ਦਾ ਮਾਮਲਾ ਜਦੋਂ ਮੁੱਖ ਮੰਤਰੀ ਦੇ ਧਿਆਨ ਵਿਚ ਆਇਆ ਤਾਂ ਉਨ੍ਹਾਂ ਨੇ ਤਕਨੀਕੀ ਖਾਮੀਆਂ ਕਾਰਨ ਤੁਰੰਤ ਪੰਚਾਇਤਾਂ ਭੰਗ ਕਰਨ ਦੇ ਹੁਕਮ ਲਈ ਪੰਚਾਇਤੀ ਵਿਭਾਗ ਦੇ ਅਫਸਰਾਂ ਵਿਰੁੱਧ ਸਖ਼ਤ ਕਾਰਵਾਈ ਕਰਨ ਲਈ ਆਖਿਆ ਅਤੇ ਪੰਜਾਬ ਤੇ ਹਰਿਆਣਾ ਹਾਈਕੋਰਟ ਵਿਚ ਪੰਚਾਇਤਾਂ ਨੂੰ ਭੰਗ ਕਰਨ ਵਾਲਾ ਫੈਸਲਾ ਵਾਪਸ ਲੈ ਲਿਆ ਗਿਆ ਤਾਂ ਜੋ ਤਕਨੀਕੀ ਕਮੀਆਂ ਪੂਰੀਆਂ ਕਰਕੇ ਚੋਣਾਂ ਬਿਨਾਂ ਕਿਸੇ ਪੱਖਪਾਤ ਤੋਂ ਹੋ ਸਕਣ। ਸੀਮਾ ਸੁਰੱਖਿਆ ਬਲ ਅਤੇ ਪੰਜਾਬ ਪੁਲਿਸ ਨੇ ਤਰਨ ਤਾਰਨ ਜ਼ਿਲ੍ਹੇ ਦੇ ਪਿੰਡ ਮਹਿਦੀਪੁਰ ਦੇ ਬਾਹਰੀ ਇਲਾਕੇ ਵਿਚੋਂ ਹੈਰੋਇਨ ਦੇ 3 ਪੈਕਟ ਬਰਾਮਦ ਕੀਤੇ ਨੇ। BSF ਦੇ ਇਕ ਬੁਲਾਰੇ ਨੇ ਦਸਿਆ ਕਿ ਡਰੋਨ ਰਾਹੀਂ ਇਹ ਹੈਰੋਇਨ ਸੁੱਟੇ ਜਾਣ ਦੀ ਇਕ ਪੱਕੀ ਸੂਹ ਮਿਲਣ ਤੇ ਇਲਾਕੇ ਵਿਚ ਇਸ ਵੇਲੇ ਤਲਾਸ਼ੀ ਮੁਹਿੰਮ ਚਲਾਈ ਗਈ, ਜਿਸ ਦੌਰਾਨ ਕਰੀਬ 3.5 ਹੈਰੋਇਨ ਦੇ ਇਹ 3 ਪੈਕਟ ਬਰਾਮਦ ਹੋਏ ਨੇ। ਇਧਰ ਅੰਮ੍ਰਿਤਸਰ ਜ਼ਿਲ੍ਹੇ ਵਿਚ ਭਾਰਤ ਪਾਕ ਸਾਂਝੀ ਕੌਮਾਂਤਰੀ ਅਟਾਰੀ ਚੌਕੀ ਲਾਗੇ ਪਿੰਡ ਧਨੋਏ ਖੁਰਦ ਤੋਂ ਕਾਉਂਟਰ ਇੰਟੈਲੀਜੈਂਸ ਦੀ ਟੀਮ ਨੇ ਪਾਕਿਸਤਾਨ ਤੋਂ ਡਰੋਨ ਰਾਹੀਂ ਭੇਜੀ ਗਈ 450 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। 6ਵਾਂ ਰਾਸ਼ਟਰੀ ਪੋਸ਼ਣ ਮਹੀਨਾ ਅੱਜ ਤੋਂ ਸ਼ੁਰੂ ਹੋ ਰਿਹਾ ਹੈ। ਸਰਕਾਰ ਇਸ ਸਾਲ ਸਤੰਬਰ ਮਹੀਨੇ ਦੌਰਾਨ ਇਸ ਨੂੰ ਮਨਾ ਰਹੀ ਹੈ। ਕੇਂਦਰ ਸਰਕਾਰ ਦੀ ਵੱਡੀ ਪਹਿਲਕਦਮੀ ਪੋਸ਼ਣ ਅਭਿਆਨ ਵਿਆਪਕ ਢੰਗ ਨਾਲ ਗਰਭਵਤੀ ਔਰਤਾਂ, ਦੁੱਧ ਚੁੰਘਾਉਣ ਵਾਲੀਆਂ ਮਾਵਾਂ, ਕਿਸ਼ੋਰ ਲੜਕੀਆਂ ਅਤੇ 6 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਪੋਸ਼ਣ ਸਬੰਧੀ ਨਤੀਜਿਆਂ ਨੂੰ ਅੱਗੇ ਵਧਾਉਣ ਵਿਚ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ। ਇਨਵਾਇਸ ਇਨਸੈਂਟਿਵ ਸਕੀਮ ਮੇਰਾ ਬਿੱਲ ਮੇਰਾ ਆਧਾਰ ਅੱਜ ਸ਼ੁਰੂ ਹੋ ਗਈ ਹੈ। ਇਸ ਸਕੀਮ ਦਾ ਉਦੇਸ਼ ਆਮ ਲੋਕਾਂ ਵਿਚ ਇਕ ਵਿਵਹਾਰਕ ਤਬਦੀਲੀ ਲਿਆਉਣਾ ਤਾਂ ਜੋ ਉਨ੍ਹਾਂ ਦੇ ਅਧਿਕਾਰ ਤੇ ਹੱਕ ਵਜੋਂ ਇਕ ਬਿੱਲ ਦੀ ਮੰਗ ਕੀਤੀ ਜਾ ਸਕੇ। ਇਹ ਯੋਜਨਾ ਸ਼ੁਰੂ ਵਿਚ ਆਸਾਮ, ਗੁਜਰਾਤ ਤੇ ਹਰਿਆਣਾ ਰਾਜਾਂ ਤੇ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਪੁਡੂਚੇਰੀ, ਦਾਦਰ ਨਗਰ ਹਵੇਲੀ ਤੇ ਦਮਨ ਤੇ ਦੀਪ ਵਿਚ ਇਕ ਅਜਮਾਇਸ਼ੀ ਪ੍ਰੋਜੈਕਟ ਵਜੋਂ ਸ਼ੁਰੂ ਕੀਤੀ ਗਈ। ਇਸ ਸਕੀਮ ਖਪਤਕਾਰ ਨੂੰ 1 ਕਰੋੜ ਰੁਪਏ ਦਾ ਆਕਰਸ਼ਕ ਇਨਾਮ ਵੀ ਪ੍ਰਦਾਨ ਕਰੇਗੀ। ਸਿੰਗਾਪੁਰ ਵਾਸੀਆਂ ਨੇ ਇਸ ਵੇਲੇ ਦੇਸ਼ ਦੇ 9ਵੇਂ ਰਾਸ਼ਟਰਪਤੀ ਦੀ ਵੋਟਿੰਗ ਸ਼ੁਰੂ ਕਰ ਦਿੱਤੀ ਹੈ। ਪੋਲਿੰਗ ਸਟੇਸ਼ਨ ਖੁੱਲਣ ਤੇ ਯੋਗ ਵੋਟਰਾਂ ਨੇ ਸਵੇਰੇ 8 ਵਜੇ ਆਪਣੀ ਵੋਟ ਪਾਉਣੀ ਸ਼ੁਰੂ ਕਰ ਦਿੱਤੀ। ਸਿੰਗਾਪੁਰ ਦੇ ਚੋਣ ਵਿਭਾਗ ਨੇ ਇਕ ਬਿਆਨ ਵਿਚ ਕਿਹਾ ਕਿ ਵੋਟਿੰਗ ਰਾਤ 8 ਵਜੇ ਤੱਕ ਚੱਲੇਗੀ। ਸੁਪਰੀਮ ਕੋਰਟ ਨੇ ਰਾਸ਼ਟਰੀ ਜਨਤਾ ਦਲ RJD ਦੇ ਨੇਤਾ ਅਤੇ ਬਿਹਾਰ ਤੋਂ 4 ਵਾਰ ਸੰਸਦ ਮੈਂਬਰ ਰਹਿ ਚੁੱਕੇ ਪ੍ਰਭੂਨਾਥ ਸਿੰਘ ਨੂੰ 1995 ਦੇ ਦੋਹਰੇ ਕਤਲ ਕੇਸ ਵਿਚ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਸੁਪਰੀਮ ਕੋਰਟ ਨੇ ਪੀੜਤਾਂ ਨੂੰ 10 ਲੱਖ ਰੁਪਏ ਮੁਆਵਜ਼ਾ ਦੇਣ ਦਾ ਵੀ ਹੁਕਮ ਕੀਤਾ। ਸੁਪਰੀਮ ਕੋਰਟ ਨੇ 18 ਅਗਸਤ ਨੂੰ ਦੋਹਰੇ ਕਤਲ ਕੇਸ ਵਿਚ ਪ੍ਰਭੂਨਾਥ ਨੂੰ ਦੋਸ਼ੀ ਕਰਾਰ ਦਿੱਤਾ ਸੀ। ਉਹ ਪਹਿਲਾਂ ਹੀ ਇਕ ਹੋਰ ਕਤਲ ਕੇਸ ਵਿਚ ਹਜ਼ਾਰੀਬਾਗ ਜੇਲ੍ਹ ਵਿਚ ਬੰਦ ਹੈ। ਭਾਰਤੀ ਮੌਸਮ ਵਿਭਾਗ ਨੇ ਕੱਲ੍ਹ ਤੋਂ ਪੂਰਬੀ ਤੇ ਨਾਲ ਲਗਦੇ ਕੇਂਦਰੀ ਭਾਰਤ ਵਿਚ ਬਾਰਿਸ਼ ਦੀਆਂ ਗਤੀਵਿਧੀਆਂ ਵਿਚ ਵਾਧਾ ਹੋਣ ਦੀ ਪੇਸ਼ੀਨਗੋਈ ਕੀਤੀ ਹੈ। ਗੰਗਾ ਦੇ ਪੱਛਮੀ ਬੰਗਾਲ, ਓਡੀਸ਼ਾ ਤੇ ਛੱਤੀਸਗੜ੍ਹ ਵਿਚ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਭਾਰਤੀ ਮੌਸਮ ਵਿਭਾਗ ਨੇ ਅਗਲੇ 4 ਦਿਨਾਂ ਦੌਰਾਨ ਨਾਗਾਲੈਂਡ, ਮਣੀਪੁਰ, ਮਿਜ਼ੋਰਮ, ਤ੍ਰਿਪੁਰਾ ਤੇ ਅੰਡੇਮਾਨ ਤੇ ਨਿਕੋਬਾਰ ਟਾਪੂਆਂ ਵਿਚ ਭਾਰੀ ਮੀਂਹ ਦੀ ਗਤੀਵਿਧੀ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਅਗਲੇ 4 ਦਿਨਾਂ ਦੌਰਾਨ ਦੇਸ਼ ਦੇ ਬਾਕੀ ਹਿੱਸਿਆਂ ਵਿਚ ਘੱਟ ਮੀਂਹ ਦੀ ਸੰਭਾਵਨਾ ਜਤਾਈ ਹੈ। ਪਾਕਿਸਤਾਨ ਵਿਚ ਖੈਬਰ ਪਖਤੂਨਖਵਾ ਦੇ ਮਾਲੀ ਖੇਲ ਇਲਾਕੇ ਵਿਚ ਇਕ ਆਤਮਘਾਤੀ ਬੰਬ ਧਮਾਕੇ ਵਿਚ 8 ਸੈਨਿਕਾਂ ਦੀ ਮੌਤ ਹੋ ਗਈ ਹੈ ਤੇ 17 ਹੋਰ ਜ਼ਖਮੀ ਹੋਏ ਨੇ। ਪੁਲਿਸ ਸੂਤਰਾਂ ਨੇ ਕਿਹਾ ਕਿ ਹਮਲਾ ਉਸ ਸਮੇਂ ਹੋਇਆ ਜਦੋਂ ਮੋਟਰਸਾਈਕਲ ਸਵਾਰ ਆਤਮਘਾਤੀ ਹਮਲਾਵਰ ਨੇ ਸੁਰੱਖਿਆ ਬਲਾਂ ਦੇ ਕਾਫਲੇ ਨੂੰ ਨਿਸ਼ਾਨਾ ਬਣਾਇਆ। ਹਾਕੀ, ਭਾਰਤ ਕੱਲ ਓਮਾਨ ਦੇ ਸਲਾਲਾ ਵਿਚ ਮਲੇਸ਼ੀਆ ਨੂੰ 7-5 ਤੇ ਜਾਪਾਨ ਨੂੰ 35 ਹਰਾ ਕੇ ਮਰਦਾਂ ਦੇ ਏਸ਼ੀਆਈ ਹਾਕੀ 5S ਵਿਸ਼ਵ ਕੱਪ ਕੁਆਲੀਫਾਇਰ ਦੇ ਸੈਮੀਫਾਈਨਲ ਵਿਚ ਪਹੁੰਚ ਗਿਆ। ਦਿਨ ਦੀਆਂ 2 ਜਿੱਤਾਂ ਦੇ ਨਾਲ ਭਾਰਤ 12 ਅੰਕਾਂ ਨਾਲ ਆਪਣੇ ਪੂਲ ਵਿਚ ਦੂਜੇ ਸਥਾਨ ਤੇ ਰਿਹਾ ਤੇ ਸਿੱਧਾ ਸੈਮੀ ਫਾਈਨਲ ਵਿਚ ਪਹੁੰਚਿਆ। ਕੱਲ ਸੈਮੀ ਫਾਈਨਲ ਮੈਚ ਖੇਡੇਗਾ। ਪਾਕਿਸਤਾਨ 5 ਮੈਚਾਂ ਚ 13 ਅੰਕਾਂ ਨਾਲ ਚੋਟੀ ਤੇ ਹੈ। ਆਖਰ ਵਿਚ ਖਾਸ ਖਾਸ ਖ਼ਬਰਾਂ ਇਕ ਵਾਰ। ਸਰਕਾਰ ਨੇ ਇਕ ਰਾਸ਼ਟਰ ਇਕ ਚੋਣ ਦੀ ਸੰਭਾਵਨਾ ਦਾ ਪਤਾ ਲਾਉਣ ਲਈ ਸਾਬਕ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਹੇਠ ਇਕ ਕਮੇਟੀ ਦਾ ਗਠਨ ਕੀਤਾ। ਆਂਧਰਾ ਪ੍ਰਦੇਸ਼ ਵਿਚ ਸ੍ਰੀ ਹਰੀਕੋਟਾ ਵਿਖੇ ਭਾਰਤ ਦੇ ਸੂਰਜ ਮਿਸ਼ਨ ਅਦਿੱਤਿਆ L1 ਨੂੰ ਭਲਕੇ ਦਾਗਣ ਲਈ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਮੇਰੀ ਮਾਟੀ ਮੇਰਾ ਦੇਸ਼ ਮੁਹਿੰਮ ਤਹਿਤ ਅੱਜ ਦਿੱਲੀ ਤੋਂ ਅੰਮ੍ਰਿਤ ਕਲਸ਼ ਯਾਤਰਾ ਸ਼ੁਰੂ ਕਰਨਗੇ। ਸਿੰਗਾਪੁਰ ਵਿਚ ਨਵੇਂ ਰਾਸ਼ਟਰਪਤੀ ਦੀ ਚੋਣ ਲਈ ਵੋਟਾਂ ਪਾਈਆਂ ਜਾ ਰਹੀਆਂ ਨੇ ਤੇ ਭਾਰਤ ਮਲੇਸ਼ੀਆ ਨੂੰ 7-5 ਨਾਲ ਤੇ ਜਾਪਾਨ ਨੂੰ 35 ਹਰਾ ਕੇ ਏਸ਼ੀਅਨ ਹਾਕੀ 5S ਵਿਸ਼ਵ ਕੱਪ ਕੁਆਲੀਫਾਇਰ ਦੇ ਸੈਮੀਫਾਈਨਲ ਵਿਚ ਪਹੁੰਚ ਗਿਆ। ਇਸ ਦੇ ਨਾਲ ਹੀ ਆਕਾਸ਼ਵਾਣੀ ਜਲੰਧਰ ਤੋਂ ਖਬਰਾਂ ਦਾ ਬੁਲੇਟਿਨ ਖਤਮ ਹੁੰਦਾ।